जस घबराया क्यों पिया, होया की है? गाना लीक हो गया। नाले मैं तो यह भी सुनया कतल भी किया जी उन्हें एक की कतल आ की करे पोस्टर से तुसी मेरे नाम दे स्पेलिंग गलत छपवाते नवदीप च डबल ई आंदा तुसी सिंगल आई छपवाता चलो ऐदा करो जेडे बच्चे कल कॉलेज प्रेजेंट सी उना दी अटेंडेंस लग जूगी ते जेडे घर बैठ के तमाशा देख रहे सी उना दी नहीं। अरे ऐसा चो तो मामला निपटाने के लिए तैयार ही नहीं था। सारा मामला का सेटलमेंट रूप भैया ने किया था। असीं सारे ने मिलके स्टूडेंट एसोसिएशन फॉर कम्युनिटी हेल्प नाम दी एक पार्टी बनाने का फैसला लिया है। मैं अनमोलदीप सिंह सिद्धू कॉलेज प्रेसिडेंट। की गल तेरी मिसकिल लभी नहीं फिर और ताही ता अपने गल पिया युवराज बेटा जे कहें तो अनमोल नो दोबारा रेस्टिकेट करा दिए। थोड़ा दिमाग खराब है बलवीर सर। सॉरी सॉरी रियली सॉरी सॉरी। हाँ मोटा जा पाले मोटा जा पाले चिकन भी मंगवा ली। ये हुई बात रैंगरी मस्जिद पकौड़े ही फड़ ली साला मस्जिद पकौड़े दा इतने अनमोल ने इलेक्शन च खड़ा होके सारी खाती पीती लाती। तो फिर क्या हुआ सर चढ़ा लीजिए। युवराज सर आपे होर प्रेशर पावे आपे बैठ जूगा अपने इन्ना धक्का करने के बावजूद इलेक्शन च खड़ा हो गया होर प्रेशर पाके हुण होर उकसाउणा हुण। युवराज बेटा तुसी तां ऐ कहिंदे हो जिवें उह जित गया हुंदा फिर हारिया भी तां नहीं। एक गल याद रखो जो इलेक्शन जित गया ना अपने सारिआं तों गिण गिण बदले लो हाले फिर इहदे नाल डीसी की पढ़ाई नूं भी खतरा ते डैड की पोजिशन होगी। बाई जी एक सलाह देवां छोटी जी। ओ तू चुप कर ओए तेरी कितिया गलतियां करके सब देखना पै रहा। चल कोई गल नहीं युवराज बेटा सुन लैने अपने चार पंजा जो यही बंदा तो सोफी है। चल भी गुरु हो जाए शुरू बोल। बाई जी क्यों ना आप इलेक्शन दे विच अनमोल के खिलाफ अपना कोई स्ट्रोंग कैंडीडेट खड़ा कर दिए। स्ट्रोंग कैंडीडेट कल्ले स्ट्रोंग कैंडीडेट नूं खड़ा करन नाल कुछ नहीं बनता अपन एक स्ट्रोंग पार्टी नाल हाथ मिलाना पैना है। युवराज की पार्टी तो केड़ी पार्टी स्ट्रोंग हो सकती है। युवराज सर की पार्टी हाँ यो यूनियन फॉर पंजाब दो बार प्रेजिडेंट रहे दो बार 2013-14 च। नहीं मैं पहले बिजनेस से इतना ध्यान नहीं दे पा रही पार्टी बारी च आ गया तो कोई गल नहीं युवराज बेटा ਅਸੀਂ ਸਾਂਭਲਾਂਗੇ ਪਾਰਟੀ। ਆਪਦੇ ਆਪ ਨੂੰ ਤਾਂ ਸਾਂਭ ਲਓ ਸਰ ਉਹ ਪਾਰਟੀ ਦਾ ਬਾਅਦ 'ਚ ਦੇਖਾਂਗੇ ਬਟ ਦਿਸ ਪਾਰਟੀ ਇਜ਼ ਓਵਰ। ਜੀ ਸਰ ਚਲੋ ਜਾਓ ਆਪ ਆਪਣੇ ਘਰਾਂ ਨੂੰ। ਠੀਕ ਹੈ ਜੀ ਬਰਾ ਗੁਰੂ ਤੂੰ ਨਹੀਂ हाँ जी भाई जी तू एक बार दस रहा कि अनमोल ने किसी का कतल किया। हाँ दस्या थी थोनों तेरे को सबूत है मतलब भाई जी मैं कुछ मुंडिया गल्लां करते सुनिया अनमोल के कतलकांड बारे। मैं तो तू सारा दिन कहता रहना कि गुरु नहीं माड़ा वो सारे तेरे बारे पता ही है। नहीं नहीं भाई जी वो देखो भाई मैं तो गल की पूरी तह तक जाने की कोशिश की मैं अनमोल के दस्यो हुए एड्रैस से भी गया पर वो एड्रैस गलत निकलिया मैं ये सब पता लग गया तो उन्हें मैंने कॉलेज कढ़वा था। ये गल है ना तो इस बार खाली ना मुड़ी मैंने इलेक्शन तो पहला पहला अनमोल का क्रिमिनल रिकॉर्ड चाहिए ताकि उन्हें नॉमीनेशन फिल कर तो रोक सका। देखो भाई जी मैं अपने लोग पूरी कोशिश करूँ पर अनमोल रोकने लिए थोड़ा अपनी पार्टी वालों किसी ना किसी इलेक्शन खड़ा करना ही पैना। मैं तेरी गल मानता पर ਆਪਾਂ ਨੂੰ ਇੱਕ ਸਮਝਦਾਰ ਕੈਂਡੀਡੇਟ ਵੀ ਤਾਂ ਚਾਹੀਦਾ। ਦੇਖੋ ਬਾਈ ਜੀ ਲੋਕੀ ਖਾਂਦੇ ਸਾਰਾ ਵਿਸ਼ਵਾਸ ਨਾ ਕਰ ਜੇ ਅੱਗੇ ਤੋਂ ਘਟੀਏ ਜਾਂ ਤਗੀਆਂ ਗੱਲਾਂ ਬੋਲਿਆ ਨਾ ਤਾਂ ਮੇਰੇ ਤੋਂ ਨਹੀਂ ਕੋਈ ਮਾੜਾ। ਇਲੈਕਸ਼ਨ 'ਚ ਆ ਪਾਰਟੀ ਦੀ ਇਮੇਜ ਨਾਲੋਂ ਕੈਂਡੀਡੇਟ ਦੀ ਇਮੇਜ ਜ਼ਿਆਦਾ ਮਾਇਨੇ ਰੱਖਦੀ
ते तेनू तेरी अमीज का चंगी तरह पता। बाई जी अमीज की गल है तो डेजी क्यों नहीं खड़ा कर देंगे? डेजी? हाँ जी। साले मैं सब तो दूर रखने की कोशिश कर रहा, तो तू चो उन्होंने भी बच्चे इनवॉल्व कर ला। देखो बाई जी ध्यान ना सोचो, एक वधिया अमीज के नाल आपां नूं एक वधिया चेहरे वाला कैंडीडेट भी मिल जाए। पॉजिटिव वे च कह रहे हैं बाई? नहीं, मसा मसा डेजी कॉलेज चो फस्ट आई है, मैं नहीं चाहता पढ़ाई का लॉस हो, तो नाले इलेक्शन लड़ना कोई खाला जी का बाड़ा थोड़ी है। देखो बाई जी डेजी तो सिर्फ पार्टी का चेहरा बन के अगे रहूगी, बाकी सारा काम तो आप सामभ लिया करा। जो पार्टी इलेक्शन जित गई तुम बिजनेस वाल, डेजी पढ़ाई वाल, तो पार्टी का सारा जिम्मा मेरे का। तू गेट वाल पॉजिटिव बेच कर चलो। ठीक है भाई जी। जस बड़े बुढ़े तेरा अज नहीं कोई दिन त्यार होगा? नहीं दिन त्यार भी नहीं है। फिर तू साले गंदा ग्रुप ज्वाइन कर ले। यार तेरे होंदे मैं गंदा ग्रुप ज्वाइन करने की लोड़ है? तेरा तेरा फोन अद्धे घंटे का टीटी क्यों करी जाता, बंद कर। जे हसया नहीं जाता तो रोना भी नहीं, तू रो रो के मिल जे खड़ा भी नहीं। क्या बात है, उस कर दे रिप्लाई। ओए फोन फड़ा मेरा। तू फड़दा ते तू कर दे रिप्लाई, नाले तां उहनूं दुखी कीता नाले मैनूं। ओ यार इहनूं रिप्लाई मैं उदों तक नहीं करना जद तक आपदा नां ते पता नहीं दस दिया है। यार यार तेरी मर्जी है, ठीक है ना, फिर फोन साइलेंट ला के वो भी मैं लावा हुण। नां नहीं दसदी वो नहीं दसदी। ओए हां मेरा फोन किवें खोल लिया तू? ਪਹਿਲਾਂ ਵੀ ਖੁੱਲ੍ਹਾ ਸੀ। ਅਰੇ ਪਹਿਲਾਂ ਤਾਂ ਖੁੱਲ੍ਹਾ ਸੀ, ਮੈਂ ਬੰਦ ਕਰਕੇ ਰੱਖਿਆ ਉਰੇ। ਉਹ ਇੱਕ ਗਲਿਚ ਹੁੰਦਾ, ਮੇਰੇ ਮਾਸੀ ਦੇ ਮੁੰਡੇ ਦਾ ਫੋਨ ਵੀ ਆ ਕਦੇ ਕਦੇ ਖੁੱਲ੍ਹ ਜਾਂਦਾ ਯਾਰ। ਆਹ ਦੇਖ ਉਹਦਾ ਮੈਸੇਜ ਆ ਗਿਆ, ਆ ਦੇ ਦੁਬਾਰਾ ਖੁੱਲ੍ਹ ਗਿਆ, ਹੁਣ ਕਹਿ ਦੇ ਮੈਂ ਖੋਲ੍ਹਿਆ। ਸ਼ੇਰ ਆਇਆ ਕੋਈ? ਹਾਲਾਤ ਠੀਕ ਰਹੇ ਤਾਂ ਮਿਲਣ ਵੀ ਆ ਕੇ, ਹੋ ਸਕਦਾ ਮੈਂ ਵੀ ਠੀਕ ਹੋਵਾਂ। तू सोची बैठा होवे मैनू कल मिलने बारे, की पता मैं अज ठीक होवां। क्या दर्द है यार कुड़ी दी गल्लां च, मेरी गल सुन, इहदा मतलब पता की है? कल करे सो आज करे सो अब मन तो हुणे एट ए टाइम रिप्लाई कर दे अगले नूं शेर नाल। ओ जे तैनूं नहीं लिखणा आउंदा मैं लिखदा शेर। ओ मैं वाह वाह करवाउणी आ, लाह पानी करवाउणी, वड्डा अमीर तकी अमीर। ओ जस तू हमें बेइज्जती करदा रहा कर यार। ਫੋਟੋਸ ਵੀ ਕਰੀ ਜਾਓਗੇ, ਕੰਮ ਵੀ ਕਰ ਲਓ ਕੋਈ। ਕੰਮ ਹੀ ਤਾਂ ਕਰ ਰਹੇ ਹਾਂ ਕੀਰਤ, ਆਪਣੀ ਪਾਰਟੀ ਲਈ ਪੋਸਟਰ ਨਹੀਂ ਪ੍ਰਿੰਟ ਕਰਾਉਣੇ। ਜਦੋਂ ਆਪਾਂ ਹੈਂਡਮੇਡ ਪੋਸਟਰ ਤਿਆਰ ਕਰ ਰਹੇ ਹਾਂ ਫਿਰ ਕੀ ਲੋੜ ਹੈ ਖਰਚ ਕਰਨ ਦੀ? ਪਰ ਇਲੈਕਸ਼ਨ ਲਈ ਪੋਸਟਰ ਬਣਾਉਣਾ ਬਹੁਤ ਜ਼ਰੂਰੀ ਹੈ ਕੀਰਤ, ਇਹਦੇ ਨਾਲ ਹੀ ਤਾਂ ਕੈਂਡੀਡੇਟ ਨਿਗਾਹ ਚ ਆਉਂਦਾ ਹੈ। ਨਿਗਾਹ ਚ ਆਉਣ ਲਈ ਨਾ ਕੰਮ ਕਰਨਾ ਜ਼ਰੂਰੀ ਹੈ, ਪੋਸਟਰ ਨਹੀਂ। ਜਦੋਂ ਆਪਾਂ ਡਿਪਾਰਟਮੈਂਟ ਟੂ ਡਿਪਾਰਟਮੈਂਟ ਜਾ ਕੇ ਨੁੱਕੜ ਨਾਟਕ ਕਰਾਂਗੇ, ਪਾਰਟੀ ਦੀ ਕੈਂਪੇਨ ਕਰਾਂਗੇ, ਆਪੇ ਨਿਗਾਹ ਚ ਆਵਾਂਗੇ। ਕੀਰਤ ਕਿੱਡੀ ਕੁ ਗੱਲ ਆ, ਜੇ ਆਪਾਂ 1000 ਕੁ ਪੋਸਟਰ ਕਢਾ ਲਾਂਗੇ, 1500-2000 ਦੀ ਤਾਂ ਗੱਲ ਆ ਸਾਰੀ। 2000 ਵਿੱਚ ਨਾ ਅੱਧਾ ਪਾਰਟੀ ਫੰਡ ਨਿਕਲ ਜਾਂਦਾ ਹੈ, ਇਸ ਕਰਕੇ ਕੋਈ ਖਰਚ ਕਰਨ ਦੀ ਲੋੜ ਨਹੀਂ, ਮੈਂ ਕਹਿਤਾ ਬਸ। ਕੀਰਤ ਆਪਾਂ ਨੂੰ 5000 ਤੋਂ ਉੱਤੇ ਖਰਚਾ ਕਰਨਾ ਹੀ ਪੈਣਾ। ਰੂਲਸ ਦੇ ਅਕੋਰਡਿੰਗ ਨਾ ਆਪਾਂ ਸਿਰਫ 5000 ਹੀ ਖਰਚ ਕਰ ਸਕਦੇ, ਤਾਂ ਆਪਾਂ 5000 ਹੀ ਕਰਾਂਗੇ। ਕੀਰਤ ਇੰਨੇ ਕੁ ਪੈਸਿਆਂ 'ਚ ਸਟੂਡੈਂਟ ਪਾਰਟੀ ਇਲੈਕਸ਼ਨਸ ਨਹੀਂ ਲੜੀਆਂ ਜਾ ਸਕਦੀਆਂ। ਕਿਉਂ ਨਹੀਂ ਲੜੀਆਂ ਜਾ ਸਕਦੀਆਂ? ਆਪਾਂ ਲੜਾਂਗੇ ਜਦੋਂ ਆਪਾਂ ਸਟੂਡੈਂਟਸ ਨਾਲ ਵਾਅਦਾ ਕੀਤਾ ਕਿ ਅਸੀਂ ਸਾਫ਼ ਸੁਥਰੀਆਂ ਇਲੈਕਸ਼ਨਸ ਲੜਾਂਗੇ, ਤਾਂ ਆਪਾਂ ਉਸ ਵਾਅਦੇ ਨੂੰ ਪੂਰਾ ਕਰਾਂਗੇ, ਫਿਰ ਚਾਹੇ ਆਪਾਂ ਹਾਰ ਕਿਉਂ ਨਾ ਜਾਈਏ। ਕੀਰਤ ਸਾਫ਼ ਸੁਥਰੀ ਪੋਲੀਟਿਕਸ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਤੂੰ ਆਪਣੇ ਆਲੇ ਦੁਆਲੇ ਦੇਖ ਲੈ, ਆਪਣੇ ਕੈਂਪਸ 'ਚ ਹੀ ਦੇਖ ਲੈ, ਬਾਕੀ ਪਾਰਟੀ ਕਿੰਨਾ ਖਰਚਾ ਕਰ ਰਹੀਆਂ ਨੇ ਇਲੈਕਸ਼ਨ 'ਤੇ। PSA ਨੇ ਹਜੇ ਤੱਕ ਆਪਣਾ ਪ੍ਰੈਜ਼ੀਡੈਂਟ ਅਨਾਉਂਸ ਨਹੀਂ ਕੀਤਾ, ਪਰ ਹਰ ਰੋਜ਼ ਗੱਡੀਆਂ ਭਰ ਭਰ ਕੇ ਸਟੂਡੈਂਟਸ ਨੂੰ ਪੱਬਾਂ ਕਲੱਬਾਂ 'ਚ ਲੈ ਕੇ ਜਾ ਰਹੇ ਨੇ। ਦੀਦੀ ਨੂਪਸ ਵਾਲੇ ਵੀ ਕੱਲ੍ਹ ਸਾਡੇ ਹੋਸਟਲ ਦੇ ਵਿੱਚ ਚੌਕਲੇਟ ਵੰਡ ਕੇ ਗਏ ਸੀ। ਯਾਰ ਕੁਛ ਦਿਨ ਪਹਿਲਾਂ ਸਾਡੇ ਡਿਪਾਰਟਮੈਂਟ ਦੀ ਵੀ ਪਾਰਟੀ ਕਰਵਾਈ ਆ HYM ਵਾਲੇ ਨੇ। ਸਾਨੂੰ ਵੀ ਕਹਿੰਦੇ ਸੀਗੇ ਕਿ ਬਾਈਕ 'ਤੇ ਸਾਡੀ ਪਾਰਟੀ ਦੇ ਸਟਿੱਕਰ ਲਵਾ ਲਓ,
ਫ੍ਰੀਜ ਤੇਲ ਪਾ ਕੇ ਦੇਵਾਂਗੇ। ਬਸ ਕਰੋ ਯਾਰ, ਆ ਕਰਾਂਗੇ ਉਹ ਕਰਾਂਗੇ, ਉਹਨਾਂ ਦੀ ਪਾਰਟੀ ਜੁਆਇਨ ਕਰ ਲਓ ਜਾ ਕੇ। ਆਪਣੀ ਪਾਰਟੀ ਦਾ ਨਾਮ ਸੱਚ ਆ ਤੇ ਆਪਾਂ ਸੱਚ ਦੇ ਰਾਹ ਤੇ ਚੱਲਣਾ। ਜੇ ਕਿਸੇ ਨੂੰ ਦਿੱਕਤ ਹੈ ਤਾਂ ਉਹ ਪਾਰਟੀ ਛੱਡ ਕੇ ਜਾ ਸਕਦਾ ਹੈ। ਠੀਕ ਆ ਫਿਰ, ਮੈਂ ਹੀ ਚਲੀ ਜਾਂਦੀ ਹਾਂ। ਸੌਰੀ ਕਿਰਤ, ਤੂੰ ਜਿਵੇਂ ਕਹੇਂਗੀ ਉਵੇਂ ਕਰਾਂਗੇ। ਉਹ ਰਾਂਝੇ, ਹਾਂਜੀ, ਆ ਫੋਟੋਆਂ ਡਿਲੀਟ ਕਰ ਦੇ। ਹਾਂਜੀ ਮੈਂ ਕਰ। ਕਿਰਤ ਤੂੰ ਟੈਨਸ਼ਨ ਨਾ ਲੈ, ਆਪਣੀ ਸੱਚ ਪਾਰਟੀ ਸੱਚ ਦੇ ਰਾਹ 'ਤੇ ਚੱਲੂਗੀ। ਆਪਾਂ 5,000 ਦੇ ਉੱਤੇ 1,54 ਨਹੀਂ ਖਰਚਣੇ। ਸਮਾਈਲ, ਪਾਗਲ ਜਾਣਾ ਹੋਵੇ ਤਾਂ। ਗਾਇਜ਼, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੀਐਸਏ ਪਾਰਟੀ ਦੇ ਵਰਕਰਾਂ ਵੱਲੋਂ ਸੱਚ ਪਾਰਟੀ 'ਤੇ ਇਲਜ਼ਾਮ ਲਗਾਇਆ ਗਿਆ ਹੈ ਕਿ ਉਹਨਾਂ ਵੱਲੋਂ ਲਿੰਗਦੋ ਕਮੇਟੀ ਦੇ ਰੂਲਾਂ ਦੀ ਉਲੰਘਣਾ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਪੀਐਸਏ ਪਾਰਟੀ ਦੇ ਵਾਈਸ ਪ੍ਰੈਜੀਡੈਂਟ ਉਮੀਦਵਾਰ ਰੁਪਿੰਦਰ ਸਿੰਘ ਓਬਰਾਏ ਅਤੇ ਜਨਰਲ ਸੈਕਟਰੀ ਹਰਮਨ ਚਾਂਡੀ ਜੀ। ਰੁਪਿੰਦਰ ਜੀ, ਜੋ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕਿਸ ਬੁਨਿਆਦ 'ਤੇ ਲਗਾ ਰਹੇ ਹੋ? ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਨਮੋਲ ਮੇਰੇ ਵੱਡੇ ਭਰਾਵਾਂ ਵਰਗਾ, ਅਤੇ ਮੈਂ ਉਹਦੀ ਬਹੁਤ ਰਿਸਪੈਕਟ ਕਰਦਾ। ਪਰ ਉਹਨਾਂ ਨੇ ਕੱਲ੍ਹ ਪਾਰਟੀ ਅਨਾਊਂਸਮੈਂਟ ਵੇਲੇ ਲਿੰਗਦੋ ਕਮੇਟੀ ਰੂਲ ਨੰਬਰ 6.1.8 ਦੀ ਸਿੱਧੀ ਸਿੱਧੀ ਉਲੰਘਣਾ ਕੀਤੀ ਹੈ, ਜਿਹਦੇ 'ਚ ਲਿਖਿਆ ਹੋਇਆ ਵੀ ਇਲੈਕਸ਼ਨ ਟਾਈਮ ਕੋਈ ਵੀ ਫੈਕਲਟੀ ਮੈਂਬਰ ਪਾਰਟੀ ਦੀ ਸਪੋਰਟ ਨਹੀਂ ਕਰ ਸਕਦਾ। ਪਰ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਰਵਲੀਨ ਮੈਡਮ ਕਿਵੇਂ ਉਹਨਾਂ ਦੀ ਪਾਰਟੀ ਲਈ ਸਪੋਰਟ ਕਰ ਰਹੇ। ਅਤੇ ਹੁਣ ਤੁਸੀਂ ਚਾਹੁੰਦੇ ਹੋ ਸੱਚ ਪਾਰਟੀ ਨੂੰ ਰੱਦ ਕਰ ਦਿੱਤਾ ਜਾਵੇ? ਨਹੀਂ, ਸਾਡੀ ਇੱਦਾਂ ਦੀ ਕੋਈ ਮੰਗ ਨਹੀਂ ਹੈ। ਉਹ ਇੱਕ ਨਵੀਂ ਅਤੇ ਇਨਐਕਸਪੀਰੀਅੰਸ ਪਾਰਟੀ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਆਪਣੀ ਗਲਤੀਆਂ ਸੁਧਾਰੇ ਅਤੇ ਸਾਨੂੰ ਇੱਕ ਫੇਅਰ ਫਾਈਟ ਦਿਵੇ। ਬਹੁਤ ਵਧੀਆ ਸੋਚ ਹੈ ਰੁਪਿੰਦਰ ਜੀ ਤੁਹਾਡੀ ਪਾਰਟੀ ਦੀ, ਅਤੇ ਹੁਣ ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ? ਦੇਖੋ ਜੀ, ਮੈਂ ਤਾਂ ਬੈਸਟ ਆਫ ਲੱਕ ਹੀ ਕਹੂੰਗਾ, ਬਾਕੀ ਜਿੱਤਣਾ ਉਹ ਚਾਹੀਦਾ ਜੋ ਡਿਜ਼ਰਵ ਕਰਦਾ। ਪਰ ਗੱਲ ਇਹ ਆ ਕਿ ਜਿਹੜੀ ਪਾਰਟੀ ਹੁਣ ਹੀ ਇੰਨੀਆਂ ਗਲਤੀਆਂ ਕਰਦੀ ਆ, ਕੱਲ੍ਹ ਨੂੰ ਕੌਂਸਲ 'ਚ ਆ ਵੀ ਗਈ ਤਾਂ ਕੀ ਰੰਗ ਲਾਓ? ਸਟੂਡੈਂਟਸ ਬਹੁਤ ਸਮਝਦਾਰ, ਪਰ ਫਿਰ ਵੀ ਦੇਖ ਕੇ ਵੋਟ ਪਾਇਆ। ਸੁਖਮਨੀ, ਬੰਦ ਕਰ ਇਹਨੂੰ। ਇੱਕ ਸਵਾਲ ਹੋਰ ਜੋ ਹਰ ਇੱਕ ਦੀ ਜ਼ੁਬਾਨ ਤੇ ਹੈ, ਸੁਖਮਨੀ, ਕਿ ਪੀਐਸਏ ਆਪਣਾ ਪ੍ਰੈਜ਼ੀਡੈਂਟ ਕਦੋਂ ਅਨਾਉਂਸ ਕਰੇ? ਤੁਸੀਂ ਜਾਓ ਸਾਰੇ ਜਾਣੇ ਆਪਣੇ ਆਪਣੇ ਕੰਮ 'ਚ ਲੱਗੋ। ਕਿਰਤ ਤੂੰ ਟੈਨਸ਼ਨ ਨਾ ਲੈ, ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਾਂ ਅੱਗੇ ਦੀ ਸੋਚਦੇ ਹਾਂ। ਚੱਲ, ਇੱਕ ਸਵਾਲ ਹੋਰ ਜੋ ਹਰ ਇੱਕ ਦੀ ਜ਼ੁਬਾਨ 'ਤੇ ਹੈ ਕਿ ਪੀਐਸਏ ਆਪਣਾ ਪ੍ਰੈਜ਼ੀਡੈਂਟ ਕਦੋਂ ਅਨਾਊਂਸ ਕਰੇਗੀ? ਸਬਰ ਦਾ ਫਲ ਮਿੱਠਾ ਹੁੰਦਾ, ਅਸੀਂ ਜਲਦੀ ਅਨਾਊਂਸ ਕਰਾਂਗੇ। ਧੰਨਵਾਦ। ਤੁਹਾਨੂੰ ਕੀ ਲੱਗਦਾ ਹੈ ਰਵੀਨ ਮੈਡਮ ਨੇ ਜੋ ਕੀਤਾ ਉਹ ਠੀਕ ਕੀਤਾ ਜਾਂ ਗਲਤ ਕੀਤਾ? ਸਾਨੂੰ ਆਪਣੇ ਵਿਚਾਰ। ਇੰਟਰਵਿਊ ਵਾਲਾ ਤਾਂ ਵੱਟ ਕੱਢਦੇ ਮੁੰਡੇ ਨੇ, ਬਹੁਤ ਅੱਗੇ ਜਾਏਗਾ ਮੁੰਡਿਆ। ਥੈਂਕ ਯੂ ਭਾਈ। ਉਹ ਸੱਚ ਪਾਰਟੀ ਵਾਲਿਆਂ ਦਾ ਸੋਚਿਆ ਵੀ ਨਹੀਂ ਹੋਣਾ ਵੀ ਉਹਨਾਂ ਦੇ ਧੋਤੇ ਮੂੰਹ 'ਤੇ ਚਪੇੜਾ ਪੈ ਜਾਣਗੀਆਂ। ਉਹ ਵੀ ਸੱਜਰੇ। ਅੱਛਾ, ਅਸੀਂ ਤਾਂ ਸੋਚਦੇ ਸੀ ਵੀ ਤੈਨੂੰ ਪ੍ਰੈਜ਼ੀਡੈਂਟ ਹੀ ਕਿਉਂ ਨਾ ਖੜਾ ਕਰਦੀ। ਨਹੀਂ ਭਾਈ, ਬਾਈ ਮੈਂ ਨਹੀਂ ਸੀ ਚਾਹੁੰਦਾ ਕਿ ਤੁਸੀਂ ਅਨਮੋਲ ਹੋਣਾ ਨੂੰ ਰੂਮ 'ਚੋਂ ਬਾਹਰ ਕੱਢੋ, ਅਤੇ ਇਸ ਕਰਕੇ ਤੁਹਾਡੇ ਕਹਿਣ 'ਤੇ ਉਹਨਾਂ ਖਿਲਾਫ਼ ਜ਼ਹਿਰ ਉਗਲਿਆ। ਜੇ ਬਾਈ ਇੰਨਾ ਕਰ ਰਹੇ ਹਾਂ ਤਾਂ ਮਤਲਬ ਇਹ ਥੋੜ੍ਹੀ ਆ ਕਿ ਹੁਣ ਉਹਨਾਂ ਖਿਲਾਫ਼ ਪ੍ਰਧਾਨ ਵੀ ਖੜਦੇ ਆ। ਉਹ ਤੂੰ ਬੁਖਲਾ ਕਿਉਂ ਰਿਹਾ? ਤੂੰ ਕੁਝ ਗਲਤ ਕਿਹਾ, ਸੱਚ ਹੀ ਬੋਲਿਆ। ਨਾਲੇ ਰਹੀ ਗੱਲ ਜ਼ਹਿਰ ਉਗਲਣ ਵਾਲੀ, ਕਾਕਾ ਇਹ ਰਾਜਨੀਤੀ ਹੈ, ਇਹਦੇ ਵਿੱਚ ਜ਼ਹਿਰ ਪਿਆਉਣਾ ਵੀ ਪੈ ਸਕਦਾ ਅਤੇ ਪੀਣਾ ਵੀ। ਸੋਰੀ ਬਾਈ, ਮੈਂ ਥੋੜ੍ਹਾ ਜ਼ਿਆਦਾ ਬੋਲ ਗਿਆ, ਉਹ ਅੱਜ ਮੂਡ ਜਿਹਾ ਨਹੀਂ ਠੀਕ ਥੋੜ੍ਹਾ। ਚੱਲ ਕੋਈ ਗੱਲ ਨਹੀਂ, ਮੈਂ ਸਮਝ ਸਕਦਾ। ਇਲੈਕਸ਼ਨ ਦੇ ਟਾਈਮ ਦੇ ਵਿੱਚ ਮੂਡ ਸਵਿੰਗ ਅਤੇ ਸਟ੍ਰੈਸ ਚੱਲਦਾ ਰਹਿੰਦਾ। ਚੱਲ ਜਾ, ਜਾ ਕੇ ਆਪਣੀ ਅਟੈਂਡੈਂਸ ਪੂਰੀ ਕਰਨ 'ਤੇ ਧਿਆਨ ਦੇ। ਠੀਕ ਹੈ ਬਾਈ। ਇਹਦਾ ਕੁਛ ਚਾਲੀ ਨਹੀਂ ਮੂਡ ਖਰਾਬ ਰਹਿਣ ਲੱਗ ਗਿਆ ਬਾਈ ਅੱਜ ਕੱਲ੍ਹ? ਮੂਡ ਨਹੀਂ, ਦਿਮਾਗ ਖਰਾਬ ਰਹਿਣ ਲੱਗ ਗਿਆ, ਔਰ ਨਿਕਲੇ ਹੋਏ ਨੇ ਥੋੜ੍ਹੇ ਜਿਹੇ। वेलकम बैक टू फ्री फायर इंडिया चैंपियनशिप। यहाँ आज के दिन का लास्ट मैच चल रहा है और फैन फेवरेट टीम लॉ ब्रेकर कुछ ज्यादा अच्छा परफॉर्म करती दिखाई नहीं दे रही। अरे नवदीप भाई, मैच का लास्ट सर्कल है, थोड़ा देख के कॉल देना भाई। लॉ ब्रेकर भाई, तुसी टेंशन ना लो। एक टीम के नए प्लेयर नवदीप का कॉन्ट्रीब्यूशन अब तक कुछ अच्छा नहीं रहा है और आज के पूरे दिन उनके किल काउंट रहे हैं जीरो। ਉਹ ਨਹੀਂ ਭਾਜੀ, ਆਪਾਂ ਇੱਥੇ ਸਰਕਲ 'ਚ ਸੇਫ ਪਲੇਸ 'ਤੇ ਖੜੇ ਹਾਂ। ਅਵਿਨਾਸ਼ ਨੇ ਤਾਂ ਇਹ ਲਗਤਾ ਹੈ ਕਿ ਟੀਮ ਨੂੰ ਬ੍ਰੇਕਰ ਹੀ ਆਜ ਬੁਝਾ ਕਰੇਗੀ। ਐਸਾ ਲਗਤਾ ਨਹੀਂ ਹੈ ਬੁਈਆ ਹੋ ਪਾਏਗਾ ਕਿਉਂਕਿ ਪ੍ਰਿੰਸ ਔਰ ਵਰਿੰਦਰ ਯਹਾਂ ਨੌਕ ਹੋ ਗਏ ਹੈਂ। ਨਵਦੀਪ ਨੂੰ ਨੌਕ ਕਰਕੇ ਆਖਰੀ ਵਾਈਫ ਦੇ। ਜੇ ਮੈਂ ਆ ਗਿਆ ਤੇ ਭੂਸ਼ਣ ਭਾਜੀ ਨੂੰ ਕਵਰ ਕੌਣ ਦੇਗਾ? ਕੋਈ ਬਾਤ ਨਹੀਂ, ਕੋਈ ਬਾਤ ਨਹੀਂ ਨਵਦੀਪ, ਤੂੰ ਜਾ ਕੇ ਰਿਵਾਈਵ ਦੇ ਉਹਨੂੰ, ਠੀਕ ਹੈ? ਔਰ ਇਹ ਕਿਆ, ਨਵਦੀਪ ਖੁਦ ਕੀ ਲੋ ਗਏ? ਲੇਕਿਨ ਲੋ ਬ੍ਰੇਕਰ ਓਪੀ ਵੀ ਹਾਰ ਮਾਨਣ ਵਾਲੇ ਮੈਸੇ ਨਹੀਂ ਹੈ, ਉਹਨਾਂ ਨੇ ਟੀਮ ਰੈਡ ਡਰੈਗਨ ਪਰ ਰਸ ਕਰਕੇ ਉਨਕੇ ਇੱਕ ਪਲੇਅਰ ਕੋ ਕਿਲ ਵੀ ਕਰ ਦਿਆ। ਰੈਡ ਡਰੈਗਨ ਟੀਮ ਕੇ ਲਾਸਟ ਵੈਰੀ ਗੁੱਡ ਭਾਈ, ਲੋ ਬ੍ਰੇਕਰ ਓਪੀ ਕੋ ਪੀਛੇ ਸੇ ਆ ਕੇ ਕਰ ਦਿਆ ਹੈ ਫਿਨਿਸ਼, ਔਰ ਇਸੀ ਕੇ ਸਾਥ ਟੀਮ ਰੈਡ ਡਰੈਗਨ ਨੇ ਕਰ ਦਿਆ ਹੈ ਬੁਈਆ।
ਜਿਹੜਾ ਬੰਦਾ ਆਪਣੇ ਟੀਮ ਮੈਂਬਰ ਨੂੰ ਟਾਈਮ ਤੇ ਰਿਵਾਈਵ ਨਹੀਂ ਦੇ ਸਕਦਾ ਉਹਦੀ ਕੋਈ ਲੋੜ ਨਹੀਂ। ਨਵਦੀਪ ਭਾਈ ਕੁਝ ਪਰਸਨਲ ਨਹੀਂ, ਬਸ ਤੇਰੇ ਨਾਲ ਸਾਡੀ ਕੋਆਰਡੀਨੇਸ਼ਨ ਨਹੀਂ ਬੈਠਦੀ। ਠੀਕ ਹੈ ਭਾਜੀ, ਜੇ ਇਹੀ ਗੱਲ ਹੈ ਤੇ ਫਿਰ ਮੈਂ ਨੈਕਸਟ ਮੈਚ ਨਹੀਂ ਖੇਡਾਂਗਾ। Good morning, Daisy. Good morning, Virji. ਕੀ ਗੱਲ, ਕਾਲਜ ਨਹੀਂ ਜਾਣਾ ਅੱਜ? ਅੱਜ ਥੋੜ੍ਹਾ ਲੇਟ ਜਾਵਾਂਗੀ, ਇਲੈਕਸ਼ਨਾਂ ਕਰਕੇ ਕਲਾਸਿਸ ਘੱਟ ਹੀ ਲੱਗ ਰਹੀਆਂ ਨੇ ਅੱਜ ਕੱਲ੍ਹ। ਕਿਉਂ? ਸਟੂਡੈਂਟਸ ਤਾਂ ਸਾਰੇ ਰੈਲੀਆਂ 'ਚ ਰਹਿੰਦੇ ਨੇ, ਇਸ ਕਰਕੇ ਟੀਚਰਸ ਵੀ ਘੱਟ ਹੀ ਆਉਂਦੇ ਨੇ ਕਲਾਸ 'ਚ। ਹਾਂ, ਪਤਾ ਨਹੀਂ ਸਰਕਾਰ ਨੇ ਕਿਉਂ ਸਟੂਡੈਂਟ ਇਲੈਕਸ਼ਨਸ ਕਰਾਉਣ ਦਾ ਫੈਸਲਾ ਲੈ ਲਿਆ। ਹੁਣ ਤੂੰ ਆਪ ਦੇਖ ਲੈ, ਪਿਛਲੇ 5 ਸਾਲ ਤੋਂ ਕੋਈ ਸਟੂਡੈਂਟ ਇਲੈਕਸ਼ਨ ਨਹੀਂ ਹੋਈ, ਕਿੰਨੀ ਸ਼ਾਂਤੀ ਸੀ। ਨਾ ਕੋਈ ਪਾਰਟੀਬਾਜ਼ੀ, ਨਾ ਕੋਈ ਗੁੰਡਾਗਰਦੀ, ਸਿਰਫ ਤੇ ਸਿਰਫ ਪੜ੍ਹਾਈ। ਪਰ ਤੁਸੀਂ ਇੰਨੀ ਟੈਨਸ਼ਨ ਕਿਉਂ ਲੈ ਰਹੇ ਹੋ ਵੀਰ ਜੀ? ਸਿਰਫ 2 ਮਹੀਨਿਆਂ ਦੀ ਤਾਂ ਗੱਲ ਆ, ਇੱਕ ਵਾਰੀ ਇਲੈਕਸ਼ਨਸ ਹੋ ਜਾਣਗੇ ਫਿਰ ਸਭ ਕੁਝ ਨਾਰਮਲ ਹੋ ਜਾਣਾ। ਤੇਜ਼ੀ, ਤੈਨੂੰ ਇਸੇ ਗੱਲ ਦਾ ਨਹੀਂ ਪਤਾ, ਅਸਲੀ ਮਾਹੌਲ ਇਲੈਕਸ਼ਨਸ ਤੋਂ ਬਾਅਦ ਵਿਗੜਦਾ, ਜਦੋਂ ਆਹ ਅਨਮੋਲ ਵਰਗੇ ਡਿਫਾਲਟਰਸ ਇਲੈਕਸ਼ਨ ਜਿੱਤ ਜਾਂਦੇ ਨੇ। ਬਸ ਫਿਰ ਕਾਲਜ ਆਊਟਸਾਈਡਰਸ ਦੀ ਗਿਣਤੀ ਵੱਧ ਜਾਂਦੀ ਹੈ, ਕਲਾਸਾਂ ਘੱਟਦੇ, ਸਿੰਗਰਾਂ ਦੇ ਖੜੇ ਜ਼ਿਆਦਾ ਲੱਗਦੇ ਨੇ, ਆਹ ਨਿੱਕੀ ਜਿਹੀ ਗੱਲ 'ਤੇ ਮੂੰਹ ਚੱਕ ਕੇ ਧਰਨਾ ਲਾਉਣ ਬੈਠ ਜਾਂਦੇ ਨੇ। ਸੀਰੀਅਸਲੀ? ਹੋਰ ਕੀ, ਕਾਲਜ ਟਾਈਮ ਇਹਨਾਂ ਚੀਜ਼ਾਂ ਤੋਂ ਲੰਘਿਆ। ਉਦੋਂ ਤੂੰ ਬੋਰਡਿੰਗ ਸਕੂਲ 'ਚ ਪੜ੍ਹਦੀ ਹੁੰਦੀ ਸੀ, ਜਦੋਂ ਹਰ ਸਾਲ ਕਾਲਜ ਦੇ ਵਿੱਚ ਇਲੈਕਸ਼ਨ ਹੁੰਦੀਆਂ ਸੀ। ਹੁਣ ਤਾਂ ਜਿਵੇਂ ਆਹ ਰੂਲ ਰੈਗੂਲੇਸ਼ਨਸ ਨੇ ਕਿ 85% ਅਟੈਂਡੈਂਸ ਚਾਹੀਦੀ ਹੈ, ਕੈਂਡੀਡੇਟ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ, ਉਦੋਂ ਕਿੱਥੇ ਹੁੰਦਾ ਸੀ ਇਹ ਸਭ? ਫਿਰ ਤਾਂ ਡੈਡ 'ਤੇ ਬਹੁਤ ਪ੍ਰੈਸ਼ਰ ਰਹਿੰਦਾ ਹੋਣਾ। ਹਾਂ, ਕੁਝ ਸਾਲ ਤਾਂ ਰਿਹਾ, ਪਰ ਫਿਰ ਮੈਂ ਉਹਨਾਂ ਦੀ ਟੈਨਸ਼ਨ ਦੂਰ ਕਰਤੀ। ਉਹ ਕਿਵੇਂ ਵੀਰ ਜੀ? ਰਿਆਤ ਪਟਿਆਲਾ ਕੈਂਪਸ ਦਾ ਪ੍ਰੈਜ਼ੀਡੈਂਟ ਬਣ ਗਿਆ। ਵੀਰ ਜੀ, ਤੁਸੀਂ ਪ੍ਰੈਜ਼ੀਡੈਂਟ ਰਹੇ ਹੋ ਕਾਲਜ ਦੇ? ਕਿਉਂ, ਯਕੀਨ ਨਹੀਂ ਹੋ ਰਿਹਾ? ਡੇਜ਼ੀ, ਕਈ ਵਾਰ ਸਾਨੂੰ ਆਪਣਿਆਂ ਦੀ ਸਲਾਮਤੀ ਲਈ ਪੋਲੀਟਿਕਸ ਵੀ ਖੇਡਣੀ ਪੈਂਦੀ ਹੈ। ਯੂਥ ਯੂਨੀਅਨ ਫਾਰ ਪੰਜਾਬ, ਇਹੀ ਨਾਮ ਰੱਖਿਆ ਸੀ ਮੈਂ ਆਪਣੀ ਪਾਰਟੀ ਦਾ। 2 ਸਾਲ, ਪੂਰੇ 2 ਸਾਲ ਇਲੈਕਸ਼ਨਾਂ ਲੜੀਆਂ ਅਤੇ 2 ਸਾਲ ਜਿੱਤੇ। ਪਰ ਵੀਰ ਜੀ, ਤੁਸੀਂ ਤਾਂ ਮੈਨੂੰ ਕਦੇ ਦੱਸਿਆ ਹੀ ਨਹੀਂ ਇਸ ਬਾਰੇ। ਕਿਉਂਕਿ ਤੂੰ ਨਾ ਛੋਟੇ ਹੁੰਦੇ ਤੋਂ ਹੀ ਮੇਰੀ ਹਰ ਇੱਕ ਚੀਜ਼ ਨੂੰ ਕਾਪੀ ਕਰਦੀ ਆਈ। ਮੈਨੂੰ ਡਰ ਸੀ ਜੇ ਤੈਨੂੰ ਇਸ ਬਾਰੇ ਪਤਾ ਲੱਗਿਆ ਕਿਤੇ ਤੂੰ ਇਲੈਕਸ਼ਨ ਵਾਲੇ ਚੱਕਰ ਜੀ ਨਾ ਪੈ। ਪਰ ਹੁਣ ਤੁਸੀਂ ਮੈਨੂੰ ਇਹ ਸਭ ਦੱਸ ਰਹੇ ਹੋ ਤਾਂ ਕਿ ਨੋ ਵੇ, ਬਿਲਕੁਲ ਨਹੀਂ। ਡੇਜ਼ੀ, ਨਹੀਂ ਨਹੀਂ ਨਹੀਂ, ਮੇਰੇ ਤੋਂ ਐ ਨਹੀਂ ਹੋਣਾ। ਡੇਜ਼ੀ, ਗੱਲ ਤਾਂ ਸੁਣ। ਵੀਰ ਜੀ, ਮੇਰੇ ਤੋਂ ਇਹ ਸਭ ਨਹੀਂ ਹੋਣਾ। ਇਲੈਕਸ਼ਨਸ ਤੇ ਮੈਂ, ਮੇਰੇ ਤੋਂ ਆਪਣੀਆਂ ਪ੍ਰੋਬਲਮਸ ਨਹੀਂ ਸੋਲਵ ਹੁੰਦੀਆਂ, ਮੈਂ ਕਾਲਜ ਦੀਆਂ ਕਿੱਥੋਂ ਕਰ ਲੂੰ? ਪਰ ਡੇਜ਼ੀ, ਤੂੰ ਡੈਡ ਬਾਰੇ ਸੋਚ। ਅਨਮੋਲ ਦੇ ਪ੍ਰੋਟੈਸਟ ਤੋਂ ਬਾਅਦ ਕਾਲਜ ਮੈਨੇਜਮੈਂਟ ਉਹਨਾਂ ਤੇ ਵੈਸੀ ਸਟ੍ਰਿਕਟ ਹੋਈ ਪਈ ਹੈ, ਤੇ ਇਲੈਕਸ਼ਨ ਤੋਂ ਬਾਅਦ ਉਹਨਾਂ ਦਾ ਪ੍ਰੈਸ਼ਰ ਹੋਰ ਵੱਧ ਜਾਣਾ। ਵੀਰ ਜੀ, ਮੈਨੂੰ ਵੀ ਡੈਡ ਦੀ ਬਹੁਤ ਫਿਕਰ ਆ, ਪਰ ਤੁਸੀਂ ਵੀ ਤਾਂ ਮੇਰੀ ਗੱਲ ਸਮਝੋ। ਇਲੈਕਸ਼ਨਸ ਲੜਨ ਲਈ ਕੌਨਫੀਡੈਂਸ ਚਾਹੀਦਾ ਹੁੰਦਾ, ਡਿਬੇਟਿੰਗ ਸਕਿੱਲਸ ਚਾਹੀਦੇ, ਐਗਰੈਸ਼ਨ ਚਾਹੀਦਾ, ਤੇ ਇਹ ਸਭ ਖੂਬੀਆਂ ਮੇਰੇ 'ਚ ਨਹੀਂ ਆ। ਮੇਰੇ ਤੋਂ ਤਾਂ ਕਿਸੇ ਨੂੰ ਲਿਖ ਕੇ ਜਵਾਬ ਨਹੀਂ ਦੇ ਹੁੰਦਾ। ਬੇਸੀ, ਤੂੰ ਠੀਕ ਤਾਂ ਹੈ ਨਾ? ਹਾਂਜੀ ਵੀਰ ਜੀ, ਮੈਂ ਠੀਕ ਹਾਂ। ਕਿਸਨੇ ਕੁਝ ਕਿਹਾ ਤੈਨੂੰ? ਨੋ ਨੋ, ਇਟਸ ਆਲ ਗੁੱਡ। ਫਿਰ ਇਹਨੇ ਨੈਗੇਟਿਵ ਗੱਲਾਂ ਕਿਉਂ ਕਰ ਰਹੀ? ਡੇਜ਼ੀ, ਆਈ ਨੋ ਕੁਛ ਨਾ ਕੁਛ ਤਾਂ ਜ਼ਰੂਰ ਚੱਲ ਰਿਹਾ, ਪਰ ਜੇ ਤੂੰ ਮੈਨੂੰ ਦੱਸਣਾ ਨਹੀਂ ਚਾਹੁੰਦੀ ਤਾਂ ਤੇਰੀ ਮਰਜ਼ੀ।
पर अपने इस कॉन्फिडेंस का हल तेनों आप लभना पैना। जे तू बधाना चाहनी है तो तेनों स्ट्रोंग होना पैना ता जो तू बेबाकी नाल अपनी गल लोगों अगे रख सके। तो रही गल इलेक्शन की, जे तेरा नहीं इंटरस्ट तो कोई गल नहीं, मैं कोई होर कैंडीडेट लभ लूंगा। पर अपने अंदर कॉन्फिडेंस होना बहुत जरूरी है। कीरत आ डेजी का कमेंट पढ़िया रवलीन मैम बारे। अ टीचर शुडंट बी बायस्ड टू एनी स्टूडेंट बट रवलीन मैम एक्ट शो दैट इज डेजी नहीं बचती आज। डेजी तो बच जू, ओ तेरा नन्ना खड़ा वो तो बच कर। कीरत जी सपोर्ट करन बारे क्या सी, बट कुछ खास कारण करके सानू अपनी पार्टी बनानी पैगी। आई एम रियली वेरी सॉरी। नहीं नहीं कीरत जी तुसी इदा ना कहो, अनमोल बहुत वधिया कैंडीडेट है, वो स्पीच भी वधिया दिंदा ते सोहना भी है। मेरे को चज नाल बोलिया भी नहीं जाता तो उपरों मैं सोना भी नहीं। नहीं नहीं तुहानू किने कहता कि तुसी सोने नहीं हो, यू आर वेरी स्मार्ट, उपरों तुसी इन्ने इंटेलीजेंट हो, तुहाड़े तो विचार भी बहुत वधिया ने। हैं सच्ची? बिल्कुल, मैनू झूठ बोलन की लोड़ है। ओ, मैं तो भुल गया सी तुहाडी ते पार्टी का नाम भी सच है। कीरत जी मेरे वालों ना तुहाडी पार्टी नूं पूरी सपोर्ट है, बाकी जे तुसी चाहो ना साडियां पार्टियां मिलकर ना इलैक्शन जीत सकदियां। बाकी जेडे कहंदे ना कि तुहानू काम करन दा एक्सपीरियंस नहीं है, तौर तरीके नहीं पता, तुसी चिंता ना करो, मैं तुहानू सब सिखा दूंगा कि पार्टी किवें काम करदी है। ठीक है जी, मेरे वल्लों तां तुसी जी साडियां वोटां भी लै लो, मैं तां उहदे लई भी तैयार हाँ, बाकी जान तां चलो। बाकी अलायंस करन बारे मैं एक वारी अपनी पार्टी मैंबर्स नाल जरूर गल करूंगी, तद तक तुसी जोरां शोरां ते कैंपेन करो। जोर तां पूरा लग्या होया जी पटांच। हाँ जी वोटांच बहुत सोने हो, एवं लोगों की गल्लां सुनाया करो। चलो मिलते हैं, बाय। कमली जी जानी कड़ के ले गई सी। कैवें आ जस? कौन जस? जसप्रीत सिंह आ मेरा नाम, लखविंदर सिंह जी। ओ तेरा नाम मैनू पता, मेरा नाम तेनू पता, जिहदा नाम आपां दोवां नूं नहीं पता उहदे करके तू मेरे नाल औखा हो रहा, तेनू इह पता? यार मैं कदों औखा होया तेरे नाल, नाले मैं उहदा नाम पता करा के की करना। ओ तेरा कोई एक बयान है, कल तां उहनूं मिलन दे चक्करां च तू मैनूं लाइब्रेरी चों कढवाता सी। ओ जस, ओ यार मैं तां इह देखणा चाहुंदा सी ओह है कौण, नाले मैं मिल मुड़ के की लैणा उहनूं। तूं बंदा ठीक है, नहीं तो कई लोग कुड़ियां पिछे लग के अपने यारां नूं ही भुल जांदे। वो आप इहो जिहे थोड़ा छोटे वीर, आप तो यारियां पगाउण वाले बंदे आ। सही गल है यार, यार कदों यारियां पगा जांदे आ साला पता ही नहीं लगता। मैं जस तैनूं पुछना सीगा कि तेरी रूप नाल गल हुंदी। मैनूं चेते आ मैं ना अपने वो कमरे का एसी बंद करना भुल गया, मैं आया। ठीक है, वो गल सुन, अपने होस्टल दे रूमां च तां एसी है ही नहीं। ओ यार एसी एयर कूलर यार इक्को गल ही हुंदी है, मैं आया।
ਸੁਖਚੈਨ ਪੋਸਟਰ ਬਣਵਾਉਣ ਲਈ ਕਹਤਾ ਸੀ ਕਿਸੇ ਨੂੰ? ਹਾਂ ਕਿਰਤ ਕਹਿਤਾ ਸੀਗਾ, ਕੱਲ 500 ਪੋਸਟਰ ਤਿਆਰ ਹੋ ਕੇ ਆ ਜਾਊਗਾ। ਕਿਸੇ ਵਧੀਆ ਬੰਦੇ ਤੋਂ ਬਣਵਾਇਓ ਪੋਸਟਰ, ਆ ਨਵਦੀਪ ਵਾਲੀ ਗਲਤੀ ਨਾ ਕਰ ਲਿਓ, ਨਵਦੀਪ 'ਚ ਡਬਲ ਹੀ ਪੈਂਦਾ, ਉਹਨਾਂ ਨੇ ਆਈ ਪਾਤਾ। ਅੱਛਾ ਅੱਜ ਰਾਹ 'ਚ ਮਿਲਿਆ ਸੀ ਮੈਨੂੰ, ਉਹ ਆਪਣੀ ਪਾਰਟੀ ਨਾਲ ਅਲਾਇੰਸ ਕਰਨ ਨੂੰ ਕਹਿੰਦਾ। ਮੈਨੂੰ ਲੱਗਦਾ ਆਪਾਂ ਨੂੰ ਕਰ ਲੈਣਾ ਚਾਹੀਦਾ, ਕਿਉਂਕਿ ਨਾ ਤਾਂ ਉਹਦੀ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਨੇ ਅਤੇ ਉਹਨਾਂ ਦੇ ਸਾਰੇ ਸਟੂਡੈਂਟਸ ਵੀ ਪੜ੍ਹੇ ਲਿਖੇ ਨੇ। ਅਤੇ ਚਲਾਕ ਵੀ, ਤੈਨੂੰ ਕੀ ਲੱਗਦਾ ਇਹ ਸਪੈਲਿੰਗ ਮਿਸਟੇਕ ਆ? ਇਹ ਜਾਣ ਬੁੱਝ ਕੇ ਕੀਤੀ ਗਲਤੀ ਆ। ਨਵਦੀਪ ਇਸ ਪੋਸਟਰ ਨੂੰ ਆਪਣੇ ਬਜਟ 'ਚ ਕਦੇ ਸ਼ੋਅ ਹੀ ਨਹੀਂ ਕਰੂਗਾ, ਕਿਉਂਕਿ ਕਾਗਜ਼ਾਂ ਤਾਂ ਉਹਦਾ ਨਾਮ ਡਬਲ ਹੀ ਤੋਂ ਆ, ਆਈ ਤੋਂ ਨਹੀਂ। ਤੂੰ ਵੀ ਨਾ ਯਾਰ ਅਨਮੋਲ, ਗੱਲ ਨੂੰ ਹੋਰ ਹੀ ਪਾਸੇ ਲੈ ਜਾਂਦਾ। ਨਵਦੀਪ ਤਾਂ ਬੜਾ ਭੋਲਾ ਜਿਹਾ ਬੰਦਾ, ਹੁਣ ਉਹਨੇ ਇੰਨੀਆਂ ਚਲਾਕੀਆਂ ਆਉਂਦੀਆਂ। ਆ ਦਿਖਾ ਤੂੰ ਮੈਨੂੰ। ਤੁਸੀਂ ਸਾਰੀ ਕਿਤਾਬਾਂ ਖਰੀਦ ਲਈਆਂ ਸੀ? ਹਾਂਜੀ ਹਾਂਜੀ, ਮੈਂ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਜੀ ਪਿਛਲੇ ਸੈਮ। ਇਸ ਵਾਰ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ, ਫੋਰਥ ਸਮੈਸਟਰ ਦੇ ਨਾਲ ਨਾਲ ਤੁਹਾਨੂੰ ਥਰਡ ਸਮੈਸਟਰ ਦੇ ਵੀ ਪੇਪਰ ਦੇਣੇ ਆ। ਹਾਂਜੀ ਹਾਂਜੀ, ਪੂਰੀ ਮਿਹਨਤ ਕਰਨੀ ਹੈ ਜੀ, ਅਤੇ ਨਾਲੇ ਚੀਟਿੰਗ ਕਰੇ ਬਿਨਾਂ ਪਾਸ ਹੋ ਕੇ ਦਿਖਾਓ ਜੀ। ਚਲੋ ਆਪਾਂ ਮਿਲਦੇ ਹਾਂ। ਓਕੇ ਓਕੇ ਜੀ। ਛੱਡਤਾ ਫਿਰ ਤੈਨੂੰ ਵੀ ਇਕੱਲਾ ਇਹਨਾਂ ਨੇ ਮੇਰੇ ਵਾਂਗ। ਇੱਕ ਪ੍ਰੈਜੀਡੈਂਟ ਖੜ ਗਿਆ, ਇੱਕ ਵਾਈਸ ਪ੍ਰੈਜੀਡੈਂਟ, ਇੱਕ ਸੁਣਿਆ ਪੜ੍ਹਾਈ 'ਚ ਮਸਤਾ ਅਤੇ ਇੱਕ ਕੁੜੀ ਲੱਭਦਾ ਫਿਰਦਾ। ਫਿਰ ਮੈਂ ਕੀ ਕਰਾਂ, ਸਾਰੇ ਜਣੇ ਆਪਣਾ ਆਪਣਾ ਕੰਮ ਕਰ ਰਿਹਾ, ਵਧੀਆ ਗੱਲ ਹੈ। ਅੱਛਾ, ਜੇ ਇੰਨੀ ਵਧੀਆ ਗੱਲ ਹੈ ਤਾਂ ਫਿਰ ਮੂੰਹ ਕਿਉਂ ਸਿੱਟੀ ਬੈਠਾ? ਹੋਰ ਹੁਣ ਤੂੰ ਕੀ ਚਾਹੁੰਦਾ, ਮੈਂ ਰਣਜੀਤ ਭਾਬੀ ਵਾਂਗੂ ਚੁੰਮੇ ਵੰਡਾਂ? ਆਹ ਅੱਖ 'ਤੇ ਆਹ ਲੈ ਚੁੰਮਾ। ਉਹ ਰਣਜੀਤ ਭਾਬੀ ਦੇ ਦਿਓਰਾ, ਇੰਨਾ ਗੁੱਸੇ ਕਾਹਤੋਂ ਹੁੰਦਾ? ਕੁਛ ਨਹੀਂ ਯਾਰ, ਚੀਮਾ ਬਾਈ ਨਾ ਅਨਮੋਲ ਨੂੰ PSC ਵੱਲੋਂ ਪ੍ਰੈਜ਼ੀਡੈਂਟ ਖੜਾਉਣਾ ਚਾਹੁੰਦਾ ਸੀ। ਅੱਛਾ, ਅਤੇ ਮੇਰੀ ਡਿਊਟੀ ਲਾਈ ਸੀ ਇਹਨੂੰ ਕਨਵਿੰਸ ਕਰਨ ਦੀ। ਇਹ ਸਾਲ ਪਹਿਲਾਂ ਤਾਂ ਲਾਰੇ ਜੇ ਲਾਉਂਦਾ ਰਿਹਾ, ਹੁਣ ਦੇਖ ਲਾ ਆਪਣੀ ਨਵੀਂ ਪਾਰਟੀ ਬਣਾ ਕੇ ਬੈਠ ਗਿਆ। ਇਹ ਕੋਈ ਗੱਲ ਆ ਯਾਰ? ਮਤਲਬ ਤੇਰੇ ਨਾਲ ਵੀ ਯਾਰ ਮਾਰ ਕਰ ਗਿਆ? ਕਿਉਂ, ਤੇਰਾ ਵੀ ਖਿੱਚਿਆ ਨੇ? ਕਿਵੇਂ? ਮੈਨੂੰ ਕਾਲਜ 'ਚੋਂ ਕਢਵਾ ਕੇ। ਇਹ ਨਹੀਂ ਕਢਾਇਆ ਜੀ ਕਾਲਜ 'ਚੋਂ? ਕਿਉਂ? ਕਿਉਂਕਿ ਮੈਨੂੰ ਪਤਾ ਚੱਲ ਗਿਆ ਸੀ ਵੀ ਅਨਮੋਲ ਨੇ ਕਿਸੇ ਦਾ ਕਤਲ ਕਰਿਆ। ਕਤਲ? ਹਾਂ ਕਤਲ, ਉਹ ਵੀ ਇਹਨੇ। ਸਾਲਿਆ ਤੂੰ ਨਾ ਮਜ਼ਾਕ ਕਰਨ ਵਾਲਾ ਸਿਰ ਹੀ ਲਾ ਦਿੰਦਾ। ਗੁੱਡ ਮਾਰਨਿੰਗ। ਗੁੱਡ ਮਾਰਨਿੰਗ। ਸੈਟ ਡਾਊਨ। ਉਹਨੀਆਂ ਦਾ ਸਾਲਿਆ ਸਾਡੇ ਤੋਂ ਕਰਾਉਂਦਾ ਹੈ ਕਤਲ, ਚਿੱਕੂ ਕਰ ਲਓ। ਇੱਕ ਮੈਨ ਗੁਰੂ ਆਊਟ। ਮੈਮ ਅਸੀਂ ਕਿਹੜਾ ਕ੍ਰਿਕਟ ਖੇਡ ਰਹੇ ਹਾਂ ਜੀ, ਆਊਟ ਕਿਵੇਂ ਹੋ ਸਕਦੇ ਹਾਂ? ਚੁੱਪ ਕਰਕੇ ਬਾਹਰ ਜਾਓ, ਨਹੀਂ ਮੈਂ ਭਗਾ ਕੇ ਬਾਹਰ ਮਾਰਨਾ। ਜਾ ਰਹੇ ਹਾਂ ਜੀ, ਜਾ ਰਹੇ ਬਸ। ਆ ਅਸਾਈਨਮੈਂਟ ਕੱਲ੍ਹ ਤੁਸੀਂ ਘਰ ਤੋਂ ਬਣਾ ਕੇ ਲੈ ਕੇ। ਕੀ ਗੱਲ ਹੋ ਗਈ ਮੈਮ, ਤੁਸੀਂ ਅੱਜ ਪੜ੍ਹਾਉਣਾ ਨਹੀਂ? ਹਾਂ, ਕਿਉਂਕਿ ਮੇਰੇ ਪੜ੍ਹਾਉਣ ਤੋਂ ਬਾਅਦ ਜੇ ਕਿਸੇ ਨੂੰ ਕੁਛ ਸਮਝ ਨਾ ਆਇਆ ਤਾਂ ਕੁਛ ਹਿੰਮਤੀ ਬੱਚੇ ਹੈਗੇ ਨੇ ਜਿਹੜੇ ਕੁਐਸਚਨ ਪੁੱਛ ਲੈਣਗੇ, ਪਰ ਜਿਨ੍ਹਾਂ 'ਚ ਕੁਐਸਚਨ ਪੁੱਛਣ ਦੀ ਹਿੰਮਤ ਨਹੀਂ ਉਹ ਦੂਜਿਆਂ 'ਤੇ ਸੜਦੇ ਨੇ, ਅਤੇ ਫਿਰ ਉਹੀ ਮੇਰੇ 'ਤੇ ਐਲੀਗੇਸ਼ਨ ਲਾਉਂਦੇ ਨੇ ਫੇਵਰੇਟਿਜ਼ਮ ਦਾ। ਹੁਣ ਤੁਸੀਂ ਦੱਸੋ, ਇਹੋ ਜਿਹੇ ਐਲੀਗੇਸ਼ਨਾਂ ਤੋਂ ਬਾਅਦ ਮੇਰਾ ਦਿਲ ਕਰੂਗਾ ਪੜ੍ਹਾਉਣ ਨੂੰ? ਨਹੀਂ ਮੈਮ, ਅਸੀਂ ਕਦੇ ਨਹੀਂ ਇੱਦਾਂ ਸੋਚਿਆ, ਤੁਸੀਂ ਪਲੀਜ਼ ਪੜ੍ਹਾਓ ਸਾਨੂੰ। ਵੈਲ ਡਨ ਰੁਪਿੰਦਰ, ਭਾਵੇਂ ਸਾਰੇ ਸਬਜੈਕਟਾਂ 'ਚ ਤੇਰੀਆਂ ਸਪਲੀਆਂ, ਪਰ ਘੱਟੋ ਘੱਟ ਪੋਲੀਟਿਕਸ ਤਾਂ ਸਿੱਖ ਰਿਹਾ ਨਾ ਤੂੰ? ਰੁਪਿੰਦਰ ਵੱਲੋਂ ਮੇਰੇ 'ਤੇ ਇਲਜ਼ਾਮ ਲਾਇਆ ਗਿਆ ਕਿ ਸੱਚ ਪਾਰਟੀ ਦੀ ਅਨਾਊਂਸਮੈਂਟ ਵੇਲੇ ਕੱਲ੍ਹ ਮੈਂ ਉੱਥੇ ਸ਼ਾਮਿਲ ਸੀ, ਪਰ ਮੈਂ ਇਹਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਕੱਲ੍ਹ ਮੈਂ ਉੱਥੇ ਆਪਣੀ ਕਲਾਸ ਦੀ ਸਟੂਡੈਂਟ ਦੀਪਤੀ ਕਰਕੇ ਗਈ ਸੀ, ਜਿਹਨੂੰ ਮਿਰਗੀ ਦਾ ਅਟੈਕ ਆਇਆ ਸੀ। ਚਲੋ, ਤੇਰੇ 'ਚ ਕੈਮਰੇ ਅੱਗੇ ਆ ਕੇ ਘਟੀਆ ਐਲੀਗੇਸ਼ਨ ਲਾਉਣ ਦਾ ਜਿਗਰਾ ਤਾਂ ਹੈ, ਨਹੀਂ ਤਾਂ ਕਈ ਸਟੂਡੈਂਟ ਇਹੋ ਜਿਹੇ ਨੇ ਜਿਹੜੇ ਫੇਸ ਟੂ ਫੇਸ ਗੱਲ ਕਰਨ ਦੀ ਬਜਾਏ ਫੋਨ ਪਿੱਛੇ ਲੁੱਕ ਕੇ ਚਿੱਕੜ ਉਛਾਲਦੇ ਨੇ। ਲਾਨਤ ਹੈ ਇਹੋ ਜਿਹੇ ਸਟੂਡੈਂਟਸ 'ਤੇ, ਭਾਵੇਂ ਉਹ ਕਲਾਸ ਦੇ ਟੋਪਰ ਹੀ ਕਿਉਂ ਨਾ ਹੋਣ, ਮੇਰੀ ਨਜ਼ਰ ਤੋਂ ਇੱਕ ਨੰਬਰ ਦੇ ਕਾਇਰ, ਬੁਜ਼ਦਿਲ
utterly depressed इंसान है। पेज नंबर 188 खोलो, अब आगे पढ़ते हैं। करती ना यार मार, दिखाते ही रंग, बस आई कुछ देखना रह गया सी, उनका नहीं भी पाके खड़ा, बोल कुछ। उस्ताद जी मैं तुम्हें झूठ बोल के मरना थोड़ी है, तू तो नहीं मरना कंजर दिया, पर मरवाएंगा जरूर। ओ तेजी, हाँ जी, जा लेके आ दे ड्राइवर नु। आओ अनमोल, की समझना आज? मैडम मैं समझा नहीं, समझाना है। मतलब? मैडम आज तुसी सारे सामने डेजी दी इंसल्ट करके सही नहीं किया। ਹਾਂਜੀ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਲੱਗਿਆ ਅੱਜ ਦਾ ਐਪੀਸੋਡ? ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਫਰੀ ਫਾਇਰ ਨੂੰ ਡਾਊਨਲੋਡ ਕਰਨ ਲਈ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕ 'ਤੇ ਕਲਿੱਕ ਕਰ ਲਓ। ਸੋ ਅਗਲਾ ਐਪੀਸੋਡ ਜਿਹੜਾ ਸਾਡਾ 12 ਤਰੀਕ ਨੂੰ ਆਉਣਾ ਜੀ, ਉਹ ਹੁਣ 19 ਤਰੀਕ ਨੂੰ ਆ ਰਿਹਾ, ਕਿਉਂਕਿ ਸਾਡੀ ਸਾਰੀ ਟੀਮ ਦਿੱਲੀ ਕਿਸਾਨ ਮੋਰਚੇ 'ਚ ਸ਼ਾਮਿਲ ਹੋ ਰਹੀ ਹੈ। ਸੋ ਤੁਸੀਂ ਵੀ ਵੱਧ ਚੜ੍ਹ ਕੇ ਉੱਥੇ ਸ਼ਾਮਿਲ ਹੋਵੋ। ਰੱਬ ਰੱਖਣਾ।